कुछ लोग कोकोनट ऑयल बहुत गलत यूज कर रहे हैं, वाला वाला सिर वाला ही यूज करी जा रहे हैं, खा रहे हैं, तो वह अच्छा हैल्दी ऑयल नहीं होंगे जो आप स्किन वास्ते या वाला वास्ते जोड़ा होंगे वो कैमिकल्स पाए होंगे। सो कृपा करके वह वाला कोकोनट ऑयल ना यूज़ करो। तुम मैं वट्सएप कर सकते हैं जे तुम कोकोनट ऑयल प्योर कोकोनट ऑयल जो थोड़ा चाहिए। ऑनलाइन बहुत ज़्यादा महंगा मिलता, मैं जेडे सप्लायर तो मैं लैंदा है मैं उत्थों तुहानू उहनू रैकमेंड कर सकदा, ते उह बहुत सस्ता पैंदा हैगा आपां नू, ते पर उहदी एक शर्त हुंदी है कि मिनीमम आपां नू 5 लीटर दी कैनी ऑर्डर करनी पऊगी, ठीक है ना। सो उहदे वास्ते जे तुहानू कोकोनट ऑयल दी रिक्वायरमेंट हैगी आ तां तुसीं मैनू वट्सएप ते मैनू मैसेज कर सकदे हो। मेरा वट्सएप नंबर तुसीं मेरे फेसबुक पेज दे उत्तों कीटो पंजाबी पेज दे उत्तों लै सकदे आ, ते नाल ही नाल तुसीं मेरे कीटो पंजाबी पेज नू फेसबुक दे उप्पर फॉलो भी कर सकदे आ। सो जी आपां अज गल करांगे एक बहुत ही स्पैशल टॉपिक हैगा। सो ये टॉपिक मेरे काफ़ी दिनों तो दिमाग दे विच घूम रहा सीगा, क्योंकि मैं बहुत सारे टीवी सैलिब्रिटीज़ नू देखिया कि वह इंटरमीटेंट फास्टिंग कर रहे हैं, पर जदों मैं सुनिया कि वह इंटरमीटेंट फास्टिंग किस तरीके नाल कर रहे हैं, क्योंकि उन्होंने कीटो का कोई नाम ही नहीं लिया, उन्होंने सिंपली कहा कि मैं इंटरमीटेंट फास्टिंग कर रहा, तो मैं सब कुछ खा पी रहा, मैं मिठा भी खा रहा, मैं परौंठे भी खा रहा, मैं नॉर्मल सारे दाने भी खाई जाना, फ्रूट्स भी खाई जाना, तो मैं इको टाइम ही वो सारा कुछ खा लेना, तो मुड़ के मैं सारा दिन जेडे बाकी दे जेडे 23 घंटे 22 घंटे होंगे उहदे च मैं कुछ नहीं खाता, तो मैं खाने की जरूरत नहीं पैंदी। पर जे हिसाब नाल मैं उन्हां दे चेहरे वेखे, उन्हां दे चेहरे ते मैनू रौनक नहीं नज़र आई जिन्हां ने भी यह चीज़ इंटरमीटेंट फास्टिंग कही कि जी असी खाने सारा कुछ है, हाई शुगर चीज़ा भी खा लें, हाई कार्ब चीज़ा भी खाई जाने, पर मैनू किसी के भी चेहरे के उत्ते नूर नहीं नज़र आया, ठीक है। हालांकि उन्होंने मेकअप भी किए होंगे जो सीरियल्स के शूटिंग करते हैं, पर मैनू किसी के उत्ते चेहरे पर नूर नहीं नज़र आया कि रियली इंटरमीटेंट फास्टिंग कर रहे हैं। सो क्यों मैं ये चीज़ नू पॉइंट आउट किया, इंटरमीटेंट फास्टिंग का मतलब एक्चुअली है की है, ठीक है जी। एक आम जिहड़ा वर्त हुंदा जिहड़ा कि आपां जिहनूं श्रद्धा दे नाल रखदे हुंदे आ, वह वर्त श्रद्धा नाल रखे जांदे आ अपने परमात्मा नूं भुल्लां बख्शाउण वास्ते या उहनूं खुश करन वास्ते असीं जिहड़े वर्त रखदे आ, ठीक है जी, उहनां नूं इंटरमीटेंट फास्टिंग असीं नहीं कह सकते, उहनां नूं हाँ उहनां नूं असीं फास्टिंग कह सकते हैं, ठीक है। तो वह भी फास्टिंग जिहड़ी हुंदी आ किसे हद तक अपने बॉडी वास्ते अच्छी हुंदी है, क्योंकि असीं उहदे विच बॉडी नूं साडे ऑर्गन्स नूं रैसट दे रहे हुंदे आ, पर वह करनी बहुत मुश्किल हुंदी है वह एक्चुअली प्रॉब्लम। हुण मैं क्यों इह चीज़ नूं पॉइंट आउट किया हैगा कि कुछ लोग ये समझते हैं कि वह इंटरमीटेंट फास्टिंग कर रहे हैं, पर मैं तो मेरी कीटो ये नहीं समझती कि हाई कार्ब के नाल इंटरमीटेंट फास्टिंग जिहड़ी पॉसीबल आ, बिल्कुल भी मेरे हिसाब नाल बिल्कुल भी पॉसीबल नहीं गी। इंटरमीटेंट फास्टिंग का मतलब हुंदा फास्टिंग विदाउट हंगर, ठीक है, फास्टिंग विदाउट हंगर, बगैर भुख लगे वर्त रखना, भी तुहानू भुख लगे ही ना उस चीज़ नू उस वर्त नू इंटरमीटेंट फास्टिंग कहा जांदा, जिथे क तक मेरी नॉलेज है, जिथे क तक मैं सिखिया, जिथे क तक मेरी स्टडी रही है, ठीक है जी, या जिदा कि मैंने मैं जो आपके गुरुआ तो सीखिया, ठीक है, जोड़े सैलीब्रिटी डॉक्टर्स नू मैं फॉलो करदा, जो मैं उन्होंने सीखिया। प्रॉब्लम की है जिहड़ी असी दूसरी फास्टिंग करते हैं जिन्होंने उन्होंने इंटरमीटेंट फास्टिंग का नाम देता, पता नहीं किसी बंदे ने यह चीज़ देखी कि चलो जी आप इन्हों खवाओ पियाओ भी सारा कुछ, तो मुड़ के इन्हों कह दो मनपसंद चीज़ा भी खा लो, तो भाई 22 घंटे तुम औखे सौखे वह भी कढ़ लो, पर साड़ी जिहड़ी बॉडी है वह साढ़े नालों 10 कदम अगे है, ठीक है ना। साड़ी बॉडी नू रब ने इदा ही नहीं बनाता, तो ऐ नहीं गा भी यह 2-4 साल बॉडी बन के तैयार होगी,
ਲੱਖਾਂ ਸਾਲ ਲੱਗੇ ਆ ਸਾਡੀ ਬੋਡੀ ਨੂੰ। ਠੀਕ ਆ, ਸੋ ਇੰਟਰਮੀਟੈਂਟ ਫਾਸਟਿੰਗ ਬਾਰੇ ਮੈਂ ਦੱਸਦਾ, ਇੰਟਰਮੀਟੈਂਟ ਫਾਸਟਿੰਗ ਕਿਹਨੂੰ ਕਹਿੰਦੇ ਆ। ਆਦੀ ਮਾਨਵ ਬਾਰੇ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਾ, ਜਿਹੜਾ ਆਦੀ ਮਾਨਵ ਸੀ ਨਾ ਉਹ ਕਰਦਾ ਸੀਗਾ ਇੰਟਰਮੀਟੈਂਟ ਫਾਸਟਿੰਗ। ਜਾਂ ਫਿਰ ਜਿਹੜੇ ਅੱਜ ਦੀ ਡੇਟ ਦੇ ਵਿੱਚ ਕੀਟੋ ਵਾਲੇ ਬੰਦੇ ਆ, ਜਿਹੜੇ ਕੀਟੋ ਡਾਈਟ ਨੂੰ ਫੋਲੋ ਕਰਦੇ ਆ, ਜਾਂ ਫਿਰ ਉਹ ਕਰਦੇ ਆ, ਜਾਂ ਕੁਝ ਜੰਗਲੀ ਲੋਕ ਜਿਨ੍ਹਾਂ ਨੂੰ ਆਪਾਂ ਆਦਿਵਾਸੀ ਕਹਿ ਦਿੰਦੇ ਹਾਂ, ਜਿਹੜੇ ਜੰਗਲਾਂ ਦੇ ਵਿੱਚ ਰਹਿੰਦੇ ਆ, ਜਾਂ ਉਹਨਾਂ ਨੂੰ ਵਿਚਾਰਿਆਂ ਨੂੰ ਮਜਬੂਰਨ ਇਹ ਇੰਟਰਮੀਟੈਂਟ ਫਾਸਟਿੰਗ ਕਰਨੀ ਪੈਂਦੀ ਹੈ। ਉਹ ਕਿਉਂ ਕਰਨੀ ਪੈਂਦੀ ਹੈ? ਕਿਉਂਕਿ ਉਹ ਸ਼ਿਕਾਰ ਦੇ ਉੱਤੇ ਜ਼ਿੰਦਾ ਰਹਿੰਦੇ ਆ, ਜਿਹੜਾ ਸ਼ਿਕਾਰ ਕਰਕੇ ਖਾਂਦੇ ਆ, ਰੋਜ਼ ਰੋਜ਼ ਉਹਨਾਂ ਨੂੰ ਸ਼ਿਕਾਰ ਨਹੀਂ ਮਿਲਦਾ, ਕਿਉਂਕਿ ਉਹ ਭੱਜ ਨੱਠ ਕੇ ਆਪਦੇ ਹਥਿਆਰਾਂ ਨਾਲ ਹੀ ਸ਼ਿਕਾਰ ਨੂੰ ਮਾਰਦੇ ਆ, ਬੰਦੂਕਾਂ ਨਾਲ ਨਹੀਂ ਮਾਰਦੇ। ਠੀਕ ਹੈ ਨਾ, ਉਹਨਾਂ ਕੋਲ ਇੰਨੇ ਸਾਧਨ ਨਹੀਂ ਹੁੰਦੇ ਕਿ ਉਹ ਬੰਦੂਕ ਨਾਲ ਸ਼ਿਕਾਰ ਨੂੰ ਮਾਰ ਲੈਣ, ਰਾਈਟ? ਸੋ ਉਸ ਦੌਰਾਨ ਜਦੋਂ ਉਹਨਾਂ ਨੂੰ ਉਹ ਸ਼ਿਕਾਰ ਨਹੀਂ ਮਿਲ ਰਿਹਾ ਹੁੰਦਾ, ਤਾਂ ਉਹਨਾਂ ਦੀ ਜਿਹੜੀ ਬੋਡੀ ਹੁੰਦੀ ਆ, ਉਹ ਉਹਨਾਂ ਦੇ ਸਰੀਰ ਦੇ ਵਿੱਚੋਂ ਫੈਟ ਚੱਕ ਰਹੀ ਹੁੰਦੀ ਆ, ਉਹਦੇ ਵਿੱਚੋਂ ਹੀ એનર્ਜੀ ਲੈ ਰਹੀ ਹੁੰਦੀ ਆ, ਜਿਹਦੇ ਨਾਲ ਉਹਨਾਂ ਨੂੰ ਭੁੱਖ ਦਾ ਅਹਿਸਾਸ ਨਹੀਂ ਹੁੰਦਾ, ਤੇ ਉਹਨਾਂ 'ਚ ਪੂਰੀ એનર્ਜੀ ਰਹਿੰਦੀ ਆ ਕਿ ਭਾਵੇਂ ਉਹਨਾਂ ਨੂੰ 15 ਦਿਨਾਂ ਤੱਕ ਸ਼ਿਕਾਰ ਨਾ ਮਿਲੇ, ਫੇਰ ਵੀ ਉਹ ਭੱਜ ਨੱਠ ਸਕਦੇ ਆ ਪੂਰੇ ਜ਼ੋਰ ਨਾਲ। ਇਦਾਂ ਨਹੀਂ ਕਿ ਉਹ ਲੰਮੇ ਪੈ ਜਾਣਗੇ ਦੂਜੇ ਦਿਨ ਬਿਸਤਰੇ ਦੇ ਉੱਤੇ ਕਿ ਜੀ ਮੇਰਾ ਤਾਂ ਬੁਰਾ ਹਾਲ ਹੋ ਗਿਆ। ਠੀਕ ਹੈ ਨਾ, ਇਸ ਨਾਲ ਤਾਂ ਉਹ ਆਦੀਵਾਸੀ ਹੁਣ ਤੱਕ ਦੇ ਕਦੋਂ ਦੇ ਖਤਮ ਹੋ ਜਾਂਦੇ। ਠੀਕ ਹੈ ਨਾ, ਉਹ ਇੰਨੇ ਸਟਰੋਂਗ ਹੁੰਦੇ ਆ, ਬਗੈਰ ਕੱਪੜਿਆਂ ਦੇ ਰਹੀ ਜਾਂਦੇ ਉਹ ਬੰਦੇ, ਠੰਡ ਦੇ ਵਿੱਚ ਵੀ, ਗਰਮੀ ਦੇ ਵਿੱਚ ਵੀ, ਉਹਨਾਂ ਕੋਲ ਪ੍ਰੋਪਰ ਉਹ ਸਾਧਨ ਨਹੀਂ ਹੁੰਦੇ। ਠੀਕ ਹੈ ਨਾ, ਸੋ ਉਹਨੂੰ ਅਸੀਂ ਇੰਟਰਮੀਟੈਂਟ ਫਾਸਟਿੰਗ ਕਹਿੰਦੇ ਆ। ਇਹ ਅੱਜ ਕੱਲ੍ਹ ਵਾਲੀ ਪੀਜ਼ੇ ਬਰਗਰਾਂ ਖਾ ਕੇ ਤੇ ਇਹ ਚਿਪਸ ਖਾ ਕੇ ਤੇ ਕੋਲਡ ਡਰਿੰਕ ਪੀ ਕੇ ਇਹ ਇੰਟਰਮੀਟੈਂਟ ਫਾਸਟਿੰਗ ਨਹੀਂ ਹੁੰਦੀ। ਠੀਕ ਹੈ ਜੀ, ਪਲੀਜ਼ ਮੇਰੀ ਗੱਲ ਦਾ ਬੁਰਾ ਨਾ ਮੰਨਿਓ। ਹੁਣ ਮੈਂ ਦੱਸਦਾ ਹਾਂ ਕਿਉਂ ਨਹੀਂ ਹੁੰਦੀ, ਠੀਕ ਹੈ, ਇੰਟਰਮੀਟੈਂਟ ਫਾਸਟਿੰਗ। ਉਹ ਇਸ ਕਰਕੇ ਨਹੀਂ, ਹੁਣ ਉਹਦੇ ਵਿੱਚ ਜਿਹੜਾ ਤੁਹਾਡਾ ਵੇਟ ਲੂਜ਼ ਹੋਊਗਾ ਨਾ, ਉਹ ਹੈਲਦੀ ਵੇ ਨਾਲ ਨਹੀਂ ਹੋਊਗਾ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਪੁੱਛਦਾ, ਉਹ ਵਾਲੀ ਫਾਸਟਿੰਗ ਤੁਸੀਂ ਕਿੰਨੇ ਕੁ ਦਿਨ ਕਰ ਲਓਗੇ? ਮਹੀਨਾ, 2 ਮਹੀਨੇ, 6 ਮਹੀਨੇ, ਸਾਲ, 2 ਸਾਲ, ਕਿੰਨੀ ਕੁ ਦੇਰ ਕਰ ਲਓਗੇ? ਠੀਕ ਹੈ, ਦੂਜੇ ਮਹੀਨੇ ਹੀ ਤੁਹਾਡੀਆਂ ਅੱਖਾਂ ਕਾਲੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ। ਠੀਕ ਹੈ, ਤੁਹਾਡੇ ਸਰੀਰ ਸੁੱਕ ਜੂਗਾ, ਬੁਰੇ ਹਾਲ ਹੋ ਜਾਣਗੇ, ਬੇਢਾਲਾ ਹੋ ਜੂ, ਮੋਢੇ ਏਡੇ ਰਹਿ ਜਾਣਗੇ। ਠੀਕ ਹੈ ਨਾ, ਢਿੱਡ ਫੇਰ ਵੀ ਬਾਹਰ ਨੂੰ ਰਹੂਗਾ, ਕਿਉਂਕਿ ਬੋਡੀ ਜਿਹੜੀ ਹੈ ਤੁਹਾਡੀ ਬਹੁਤ ਜ਼ਿਆਦਾ ਇੰਟੈਲੀਜੈਂਟ ਆ, ਉਹਨੇ ਜਿਹੜੇ ਸਟੋਰੇਜ, ਮੇਨ ਸਟੋਰੇਜ ਹੁੰਦੇ ਨਾ ਫੈਟ ਦੇ, ਉਹਨੇ ਬੋਡੀ ਨੇ ਉਹ ਰਿਲੀਜ਼ ਹੀ ਨਹੀਂ ਕਰਨੇ, ਉਹਨੇ ਉਹ ਸਾਂਭ ਕੇ ਰੱਖਣੇ। ਠੀਕ ਹੈ ਨਾ, ਉਹਨੇ ਆਪਦੇ ਮਸਲ ਖਾਣੇ ਸ਼ੁਰੂ ਕਰ ਦੇਣੇ ਬੋਡੀ ਨੇ, ਜਿਹੜੇ ਇੰਪੋਰਟੈਂਟ ਮਸਲ ਹੁੰਦੇ ਆ, ਜਿਹਦੇ ਨਾਲ ਸਾਡਾ ਢਾਂਚਾ ਖੜਾ ਰਹਿੰਦਾ, ਸਟਰੋਂਗ ਰਹਿੰਦਾ। ਠੀਕ ਹੈ, ਸਾਡਾ ਦਿਮਾਗ ਉਹ ਕੰਮ ਕਰਨਾ ਬੰਦ ਹੋ ਜੂ। ਠੀਕ ਹੈ, ਕਿਉਂਕਿ ਉਹ ਹਾਈ ਕਾਰਬ ਦੇ ਉੱਤੇ ਇੰਟਰਮੀਟੈਂਟ ਫਾਸਟਿੰਗ ਕਰ ਰਹੇ ਆ। ਸ਼ੂਗਰ ਨੂੰ ਇੱਕੋ ਦਾ ਮਾਪ ਲੈ ਕੇ, ਠੀਕ ਹੈ ਜੀ, ਮੰਨ ਲਓ 2 ਘੰਟਿਆਂ 'ਚ ਉਹਨਾਂ ਨੇ ਸਾਰਾ ਕੁਝ ਖਾ ਲਿਆ, ਜੋ ਉਹਨਾਂ ਨੇ ਖਾਣਾ ਸੀ, ਮਿੱਠਾ, ਖੱਟਾ, ਜੋ ਵੀ ਖਾਣਾ ਸੀ, ਠੀਕ ਹੈ, ਹਾਈ ਕਾਰਬ ਸਾਰਾ ਲੈ ਲਿਆ, ਸ਼ੂਗਰ ਨੂੰ ਸਿਖਰਾਂ 'ਤੇ ਲੈ ਗਏ। ਠੀਕ ਹੈ, ਹੁਣ 2-4 ਘੰਟੇ ਬਾਅਦ ਜਦੋਂ ਉਹਨਾਂ ਦੀ ਸ਼ੂਗਰ ਥੱਲੇ ਆਊਗੀ, ਫਿਰ ਉਹ ਕੀ ਕਰਨਗੇ? ਫਿਰ ਉਹ ਲੰਮੇ ਪੈਣ ਵਾਲਾ ਕੰਮ ਹੁੰਦਾ, ਜਦੋਂ ਸ਼ੂਗਰ ਇੰਨੀ ਡਾਊਨ ਹੋ ਗਈ, ਠੀਕ ਹੈ, ਉਹਨਾਂ 'ਚ એનર્ਜੀ ਨਹੀਂ ਰਹੂਗੀ। ਫਿਰ ਤੁਸੀਂ ਸੁਣਿਆ ਹੋਣਾ, ਬਈ ਜੀ ਫਲਾਣੇ ਨੂੰ ਹਾਰਟ ਅਟੈਕ ਹੋ ਗਿਆ, ਫਲਾਣੇ ਨੂੰ ਜੀ ਡਿਪਰੈਸ਼ਨ ਹੋ ਗਿਆ। ਠੀਕ ਹੈ ਜੀ, ਕਿਉਂਕਿ ਬੋਡੀ ਉਹ ਐਡਾ ਧੱਕਾ ਨਹੀਂ ਝੱਲਦੀ, ਰਾਈਟ? ਬੋਡੀ ਨੂੰ ਜੋ ਚਾਹੀਦਾ ਖਾਣ ਨੂੰ, ਬੋਡੀ ਤੁਹਾਡੀ ਉਹਦੇ 'ਚ ਉਸ ਵਾਲੀ ਜਿਹੜੀ ਇੰਟਰਮੀਟੈਂਟ ਫਾਸਟਿੰਗ ਹੈ, ਹਾਈ ਕਾਰਬ ਵਾਲੀ, ਜਿਹੜੇ ਅੱਜ ਕੱਲ੍ਹ ਇਹ ਟ੍ਰੈਂਡ ਚੱਲ ਰਿਹਾ, ਮੈਨੂੰ ਨਹੀਂ ਪਤਾ, ਉਸ ਦੇ ਵਿੱਚ ਬੋਡੀ ਤੁਹਾਡੀ ਸਿੱਖੀ ਹੋਈ ਨਹੀਂ ਵੀ ਮੈਂ ਇੱਧਰੋਂ ਫੈਟ ਚੱਕਣੀ ਆ, ਉਹ ਮਸਲ ਖਾਣੇ ਸ਼ੁਰੂ ਕਰਦੀ ਹੈ ਬੋਡੀ ਤੁਹਾਡੀ, ਪ੍ਰੋਟੀਨ, ਉਹਨੂੰ ਬੋਡੀ ਨੂੰ ਪ੍ਰੋਟੀਨ ਜਿਹੜਾ ਚਾਹੀਦਾ ਹੁੰਦਾ, ਉਹ ਫੈਟ ਨੂੰ ਛੱਡ ਕੇ ਉਹ ਪ੍ਰੋਟੀਨ ਦੇ ਮਗਰ ਪੈ ਜਾਂਦੀ, ਜਿਹਦੇ ਨਾਲ ਵੀਕਨੈਸ ਆਉਣੀ ਸ਼ੁਰੂ ਹੋ ਜਾਂਦੀ। ਠੀਕ ਹੈ, ਸੋ ਜੋ ਕਿ ਮੇਰੇ ਹਿਸਾਬ ਨਾਲ ਬਹੁਤ ਜ਼ਿਆਦਾ ਖਤਰਨਾਕ ਚੀਜ਼ ਹੈ, ਇਟਸ ਨੋਟ ਗੁੱਡ। ਠੀਕ ਹੈ, ਹਾਂ, ਕਦੇ ਕਦਾਈ ਤੁਸੀਂ ਕਹਿ ਲਓ ਮਹੀਨੇ 'ਚ 1 ਦਿਨ ਕਰ ਲਈ, 2 ਦਿਨ ਕਰ ਲਈ, ਹੋ ਜਾਂਦਾ, ਨੋ ਪ੍ਰੋਬਲਮ, ਉਹ ਠੀਕ ਆ, ਉਹ ਫਿਰ ਵੀ ਅੱਛੀ ਹੈ ਕਿ ਤੁਸੀਂ ਬੋਡੀ ਨੂੰ ਰੈਸਟ ਦੇਤਾ, ਔਰਗਨਸ ਨੂੰ ਰੈਸਟ ਦੇਤਾ, ਇਟਸ ਅ ਗੁੱਡ ਵੇ। ਪਰ ਜੇ ਤੁਸੀਂ ਕਹਿੰਦੇ ਵੀ ਮੈਂ ਜੀ ਆਪਦਾ ਓਵਰ ਵੇਟ, ਮੇਰਾ 20 ਕਿਲੋ, 50 ਕਿਲੋ, ਮੈਂ ਇਹਦੇ ਨਾਲ ਹੀ ਘਟਾ ਲੂੰ, ਉਹਦੇ ਵਿੱਚ ਤੁਸੀਂ ਇਹ ਜਾਣ ਲਓ ਕਿ ਤੁਹਾਡੀ ਫੈਟ ਨਹੀਂ ਲੂਜ਼ ਹੋਊਗੀ, ਉਹਦੇ 'ਚ ਸਾਰਾ ਜਿਹੜਾ ਬੋਡੀ ਦਾ ਮਸਲ ਆਲਰੇਡੀ ਹੁੰਦਾ, ਉਹ ਬੋਡੀ ਨੇ ਸਾਰਾ ਖਾ ਲੈਣਾ ਮਸਲ, ਫੈਟ ਉਹਨੇ ਫਿਰ ਸਾਂਭ ਕੇ ਰੱਖ ਲੈਣੀ ਹੈ ਸਰਵਾਈਵਲ ਵਾਸਤੇ। ਬਈ ਉਹ ਬੋਡੀ ਫਿਰ ਇੰਨੀ ਇੰਟੈਲੀਜੈਂਟ ਆ ਵੀ ਖੋਰੇ ਜਦੋਂ ਇਹ ਲੰਮਾ ਹੀ ਪੈ ਗਿਆ, ਬਿਸਤਰੇ 'ਤੇ ਹੀ ਪੈ ਗਿਆ, ਮੈਂ ਉਦੋਂ ਫੈਟ ਖਾਊਂਗੀ, ਹਜੇ ਤਾਂ ਫਿਰ ਵੀ ਮੈਨੂੰ ਕਾਰਬ ਦੇਈ ਜਾਂਦਾ, ਆਪਾਂ ਉਨੀ ਦੇਰ ਆਹ ਜਿਹੜੇ ਮਸਲ ਆ ਉਹ ਖਾਂਦੇ ਹਾਂ ਪਹਿਲਾਂ। ਸੋ ਬੋਡੀ ਬਹੁਤ ਇੰਟੈਲੀਜੈਂਟ ਆ। ਸੋ ਜੇ ਕੋਈ ਪਹਿਲਾਂ ਇਹ ਜੀ ਇਹ ਵਾਲੀ ਹਾਈ ਕਾਰਬ ਵਾਲੀ
ਪਰੌਂਠਿਆਂ ਦੇ ਨਾਲ ਇੰਟਰਮੀਟੈਂਟ ਫਾਸਟਿੰਗ ਕਰਦੇ ਰਹੇ ਆ ਤਾਂ ਪਲੀਜ਼ ਉਹਨੂੰ, ਜਾਂ ਕਰ ਰਹੇ ਆ ਤਾਂ ਪਲੀਜ਼ ਇਹਨੂੰ ਕਰਨੀ ਬੰਦ ਕਰੋ। ਇਹਦੇ ਨਾਲੋਂ ਤੁਸੀਂ ਕੀਟੋ ਡਾਈਟ ਬਾਰੇ ਜਾਣੋ, ਇਹਦੀ ਸਟੱਡੀ ਕਰੋ, ਠੀਕ ਹੈ ਨਾ, ਤੇ ਇਹ ਤੁਹਾਨੂੰ ਆਟੋਮੈਟਿਕਲੀ ਇੰਟਰਮੀਟੈਂਟ ਫਾਸਟਿੰਗ ਤੇ ਲੈ ਆਊਗੀ ਕੁਛ ਹੀ ਦਿਨਾਂ ਦੇ ਵਿੱਚ। ਤੁਹਾਨੂੰ ਜ਼ਬਰਦਸਤੀ ਉਹਦੇ 'ਚ ਤਾਂ ਤੁਹਾਨੂੰ ਜ਼ਬਰਦਸਤੀ ਇੱਕ ਦੇਖ ਕੇ ਟਾਈਮ ਦੇਖ ਕੇ ਖਾਂਦੇ ਆ, ਠੀਕ ਹੈ ਨਾ, ਵੀ ਹਾਂਜੀ ਹੁਣ ਮੈਂ ਕੰਮ ਤੇ ਜਾਣਾ, ਸਾਰੀ ਦਿਹਾੜੀ ਮੈਂ ਸ਼ੂਟਿੰਗ ਤੇ ਰਹਿਣਾ ਤੇ ਮੈਂ ਆਪਦਾ ਸਵੇਰੇ ਸਵੇਰੇ ਆਪਦਾ ਸਾਰਾ ਕੁਝ ਛੱਕ ਕੇ ਚਲਿਆ ਜਾਵਾਂ ਤੇ ਮੁੜ ਕੇ ਆਪਾਂ ਅੱਧੀ ਰਾਤੀ ਆਵਾਂਗੇ ਤੇ ਸਵੇਰੇ ਫੇਰ ਖਾਵਾਂਗੇ। ਪਰ ਕੀਟੋ ਡਾਈਟ 'ਚ ਇਦਾਂ ਨਹੀਂ ਗਾ। ਕੀਟੋ ਡਾਈਟ ਦੇ ਵਿੱਚ ਆਟੋਮੈਟਿਕਲੀ ਕੁਛ ਹੀ ਦਿਨਾਂ ਦੇ ਵਿੱਚ ਜਿਹੜਾ ਤੁਹਾਡਾ ਖਾਣ ਦਾ ਪੋਰਸ਼ਨ ਆਪੇ ਛੋਟਾ ਹੁੰਦਾ ਜਾਊ, ਛੋਟਾ ਹੁੰਦਾ ਜਾਊ, ਬੋਡੀ ਤੁਹਾਡੀ ਆਟੋਮੈਟਿਕਲੀ ਸਟੋਰੇਜ ਜਿਹੜੀ ਆਪਣੀ ਫੈਟ ਹੈਗੀ ਆ ਉਹਦੇ ਤੇ ਲੱਗ ਜੂਗੀ, ਠੀਕ ਹੈ। ਉਧਰੋਂ ਇਹਨੇ ਆਪਦਾ ਆਪੇ ਹੀ ਤੁਹਾਨੂੰ ਦੱਸੀ ਜਾਣਾ, ਬਾਈ ਮੈਨੂੰ ਇੰਨੀ ਭੁੱਖ ਨਹੀਂ, ਮੈਨੂੰ ਥੋੜ੍ਹੀ ਆ ਥੋੜ੍ਹੀ ਆ, ਆਟੋਮੈਟਿਕਲੀ। ਤੇ ਇਹ ਚੀਜ਼ ਜਿਹੜੇ ਮੇਰੇ ਕਿੰਨੇ ਸਾਰੇ ਫੋਲੋਅਰ ਆ, ਭੈਣ ਭਰਾ ਮੈਨੂੰ ਆਪੇ ਕਮੈਂਟ ਕਰ ਕਰਕੇ ਦੱਸ ਰਹੇ ਆ, ਕਾਲ ਕਰਕੇ ਦੱਸ ਰਹੇ, ਭਾਜੀ ਭੁੱਖ ਹੀ ਨਹੀਂ ਲੱਗ ਰਹੀ, ਭੁੱਖ ਹੀ ਨਹੀਂ ਲੱਗ ਰਹੀ। ਮੈਂ ਕਿਹਾ ਨਹੀਂ ਲੱਗ ਰਹੀ, ਵਧੀਆ ਗੱਲ ਆ ਬਈ, ਇਸ ਕਰਕੇ ਨਹੀਂ ਲੱਗ ਰਹੀ ਕਿਉਂਕਿ ਤੁਹਾਡੇ ਬੋਡੀ ਨੂੰ ਇੱਧਰ ਇੱਧਰੋਂ ਖੁਰਾਕ ਮਿਲੀ ਜਾਂਦੀ ਹੈ, ਤਾਂ ਇਹ ਚੰਗੀ ਗੱਲ ਹੈ, ਇਹੀ ਤਾਂ ਅਸੀਂ ਚਾਹੁੰਦੇ ਸੀ, ਠੀਕ ਹੈ। ਸੋ ਬਾਕੀ ਉਸ ਟਾਈਮ ਦੇ ਉੱਤੇ ਜਦੋਂ ਬੋਡੀ ਇੱਧਰੋਂ ਵੀ ਖੁਰਾਕ ਚੱਕੀ ਜਾਂਦੀ ਹੈ, ਉਹ ਚੀਜ਼ ਆਪਣੇ ਆਪ ਨੂੰ ਬੋਡੀ ਤੁਹਾਡੀ ਰਿਪੇਅਰ ਕਰਨ ਤੇ ਲੱਗ ਗਈ ਹੈ, ਕੀਟੋਨਸ ਪ੍ਰੋਡਿਊਸ ਹੋ ਗਈਆਂ, ਕੀਟੋਨਸ ਸਾਨੂੰ એનર્ਜੀ ਦੇ ਰਹੀਆਂ। ਕਹਿੰਦੇ ਸੀ ਸਾਡੇ 'ਚ ਤਾਂ એનર્ਜੀ ਇੰਨੀ ਆ, ਸੁਸਤੀ ਹੋਈ ਨਹੀਂ ਪੈਂਦੀ, ਥਕਾਵਟ ਹੀ ਨਹੀਂ ਮਹਿਸੂਸ ਹੁੰਦੀ, ਠੀਕ ਹੈ। ਸੋ ਇਹਨੂੰ ਅਸੀਂ ਇੰਟਰਮੀਟੈਂਟ ਫਾਸਟਿੰਗ ਕਹਿੰਦੇ ਹਾਂ, ਜਿਹੜੀ ਕੀਟੋ ਦੇ ਵਿੱਚ ਹੁੰਦੀ ਹੈ, ਜਿਹੜੀ ਆਦੀ ਮਾਨਵ ਕਰਦਾ, ਜਿਹੜੇ ਸਾਡੇ ਜੰਗਲੀ ਆਦੀਵਾਸੀ ਵੀਰ ਭਰਾ ਭੈਣ ਕਰਦੇ ਆ, ਉਹਨੂੰ ਇੰਟਰਮੀਟੈਂਟ ਫਾਸਟਿੰਗ ਕਹਿੰਦੇ ਆ। ਕਿਸੇ ਨੂੰ ਗਲਤ ਗਾਈਡ ਕਰਕੇ ਲਿਖ ਲਿਖ ਦੇਣ ਨਾਲ, ਹਾਈ ਕਾਰਡ ਦੇ ਨਾਲ ਲਿਖ ਕੇ ਦੇਣ ਨਾਲ ਇੰਟਰਮੀਟੈਂਟ ਫਾਸਟਿੰਗ ਨਹੀਂ ਹੁੰਦੀ, ਠੀਕ ਹੈ। ਸੌਰੀ ਜੇ ਮੈਂ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਈ ਹੋਵੇ, ਜੇ ਵਿਚਾਰਾ ਕਿਸੇ ਨੇ ਕੀਤੀ ਹੋਵੇ, ਪਰ ਉਹਨਾਂ ਨੂੰ ਆਪੇ ਪਤਾ ਲੱਗ ਜੂਗਾ ਕਿ ਉਸ ਫਾਸਟਿੰਗ ਨਾਲ ਉਹਨਾਂ ਦੀ ਬੋਡੀ ਦੇ ਵਿੱਚ ਕੀ ਵੀਕਨੈਸਿਸ ਆਈਆਂ, ਕੀ ਕਿਵੇਂ ਉਹਨਾਂ ਨੇ ਢਿੱਡ ਘੁੱਟ ਘੁੱਟ ਕੇ ਬੰਨ ਬੰਨ ਕੇ ਉਹ ਫਾਸਟਿੰਗ ਕੀਤੀ ਹੋਊਗੀ, ਠੀਕ ਹੈ ਨਾ। ਸੋ ਇਹ ਵਾਲੀ ਪਲੀਜ਼ ਤੁਸੀਂ ਉਹ ਵਾਲੀ ਹਾਈ ਕਾਰਬ ਵਾਲੀ ਇੰਟਰਮੀਟੈਂਟ ਫਾਸਟਿੰਗ ਪਲੀਜ਼ ਨਾ ਕਰਿਓ, ਠੀਕ ਹੈ ਨਾ। ਕੀਟੋ ਡਾਈਟ ਵਾਲੀ ਜ਼ਰੂਰ ਕਰੋ, ਪਰ ਉਹਨੂੰ ਸਟੱਡੀ ਕਰਨ ਤੋਂ ਬਾਅਦ ਜੇ ਤੁਹਾਡਾ ਮਨ ਕਰੇ ਤਾਂ ਕਰਿਓ, ਠੀਕ ਹੈ। ਮੈਂ ਵੀ ਇੱਦਾਂ ਹੀ ਸਟੱਡੀ ਕਰਕੇ ਕੀਤੀ ਹੈ, ਮੈਨੂੰ ਕਿਸੇ ਨੇ ਪ੍ਰੈਸ਼ਰਾਈਜ਼ ਨਹੀਂ ਕੀਤਾ ਸੀ ਕਿ ਤੂੰ ਬਈ ਤੂੰ ਆ ਜਾ ਬਈ ਕੀਟੋ ਡਾਈਟ ਕਰ ਲਾ, ਠੀਕ ਹੈ। ਸੋ ਮੇਰੀ ਉੱਥੇ ਤਾਂਘ ਹੁੰਦੀ ਸੀ ਕਿ ਮੈਂ ਕੁਛ ਨਾ ਕੁਛ ਇਹੋ ਜਿਹਾ ਲੱਭਾਂ, ਤਾਂ ਮੈਨੂੰ ਉਹ ਲੱਭੀ ਚੀਜ਼, ਮੈਂ ਸਟੱਡੀ ਕਰਨੀ ਸ਼ੁਰੂ ਕੀਤੀ, ਫਿਰ ਮੈਂ ਆਪਦੇ ਆਪ ਦੇ ਉੱਤੇ ਉਹਨੂੰ ਸ਼ੁਰੂ ਕੀਤਾ। ਸੋ ਉਹੀ ਐਕਸਪੀਰੀਅੰਸਿਸ ਮੈਨੂੰ ਆਪੇ ਹੀ ਇਹ ਗੱਲਾਂ ਦਿਮਾਗ 'ਚ ਆਉਂਦੀਆਂ ਹੁਣ, ਠੀਕ ਹੈ ਨਾ। ਮੈਂ ਕਿਤੋਂ ਕਾਪੀ ਕਰਕੇ ਨਹੀਂ ਇਹ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦਾ, ਕਿਉਂਕਿ ਮੈਨੂੰ ਉਸ ਚੀਜ਼ ਦੀ ਨੌਲੇਜ ਆ ਗਈ, ਤਾਂ ਮੈਨੂੰ ਮੈਂ ਆਪਦਾ ਓਪੀਨੀਅਨ ਦਿੰਦਾ ਹੁੰਦਾ ਵੀ ਹਾਂ ਮੈਨੂੰ ਇਹ ਲੱਗਦਾ, ਅਤੇ ਮੈਨੂੰ ਜੇ ਸਹੀ ਲੱਗਦਾ ਮੈਂ ਤਾਂਹੀਓ ਤੁਹਾਡੇ ਨਾਲ ਇਹ ਚੀਜ਼ ਸ਼ੇਅਰ ਕਰਦਾ ਹੁੰਦਾ, ਠੀਕ ਹੈ। ਸੋ ਤੁਸੀਂ ਸਹੀ ਵਾਲੇ ਇੰਟਰਮੀਟੈਂਟ ਫਾਸਟਿੰਗ ਕਰੋ, ਜਿਹੜੀ ਸਾਡਾ ਬਜ਼ੁਰਗ, ਠੀਕ ਹੈ ਨਾ, ਜਿਹੜਾ ਸਾਡਾ ਸੀਗਾ ਆਦੀ ਮਾਨਵ, ਉਹ ਕਰਦਾ ਆਇਆ, ਉਹ ਵਾਲੀ ਐਕਚੁਅਲ ਇੰਟਰਮੀਟੈਂਟ ਫਾਸਟਿੰਗ ਹੁੰਦੀ ਹੈ, ਹੈਲਦੀ ਇੰਟਰਮੀਟੈਂਟ ਫਾਸਟਿੰਗ ਹੁੰਦੀ ਹੈ, ਠੀਕ ਹੈ ਨਾ। ਸੋ ਹੋ ਸਕਦਾ ਤੁਸੀਂ ਵੀ ਮੇਰੇ ਇਸ ਪੁਆਇੰਟ ਤੋਂ ਸਹਿਮਤ ਹੋਵੋ ਕਿ ਹਾਂਜੀ ਇਸ ਨੂੰ ਇੰਟਰਮੀਟੈਂਟ ਫਾਸਟਿੰਗ ਨਹੀਂ ਕਹਿੰਦੇ, ਹਾਈ ਕਾਰਬ ਵਾਲੀ ਡਾਈਟ ਨੂੰ, ਠੀਕ ਹੈ। ਸੋ ਜਦੋਂ ਤੁਸੀਂ ਕੀਟੋ ਡਾਈਟ ਨੂੰ ਸ਼ੁਰੂ ਕਰੋਗੇ ਸਟੱਡੀ ਕਰਨ ਤੋਂ ਬਾਅਦ, ਤੁਹਾਨੂੰ ਆਪੇ ਹੀ ਪਤਾ ਲੱਗ ਜੂਗਾ ਕਿ ਇੰਟਰਮੀਟੈਂਟ ਫਾਸਟਿੰਗ ਕੀ ਹੁੰਦੀ ਹੈ। ਕੁਛ ਹੀ ਦਿਨਾਂ ਦੇ ਵਿੱਚ ਜਦੋਂ ਤੁਹਾਡੀ ਖੁਰਾਕ ਘਟਣੀ ਸ਼ੁਰੂ ਹੋ ਜਾਊਗੀ, ਆਟੋਮੈਟਿਕਲੀ ਤੁਹਾਡਾ ਦਿਮਾਗ, ਤੁਹਾਡੀ ਬੋਡੀ ਦਾ ਤਾਲਮੇਲ ਬੈਠਣਾ ਸ਼ੁਰੂ ਹੋ ਜਾਊਗਾ, ਤੁਹਾਨੂੰ ਆਪੇ ਸਾਰੀ ਗੱਲ ਸਮਝ ਆ ਜਾਊਗੀ ਇੰਟਰਮੀਟੈਂਟ ਫਾਸਟਿੰਗ ਕਿਹਨੂੰ ਕਹਿੰਦੇ। ਇਹ ਜ਼ਬਰਦਸਤੀ ਨਹੀਂ ਕਰਨੀ ਪੈਂਦੀ, ਇਹ ਹੋ ਜਾਂਦੀ ਹੈ, ਜਿਹਨੂੰ ਕਹਿੰਦੇ ਆ ਨਾ ਪਿਆਰ ਕੀਆ ਨਹੀਂ ਜਾਤਾ ਹੋ ਜਾਤਾ ਹੈ। ਸੋ ਇਟਸ ਜਸਟ ਆ ਉਦਾਹਰਣ ਮੈਂ ਦਿੱਤਾ, ਇੱਕ ਐਗਜ਼ਾਮਪਲ ਦਿੱਤਾ। ਸੋ ਇਹ ਇੰਟਰਮੀਟੈਂਟ ਫਾਸਟਿੰਗ ਕਰਨੀ ਨਹੀਂ ਪੈਂਦੀ, ਇਹ ਆਪੇ ਹੀ ਹੋ ਜਾਂਦੀ ਹੈ। ਸੋ ਤੁਸੀਂ ਕੀਟੋ ਸ਼ੁਰੂ ਕਰ ਲਓ, ਦੱਬ ਦੱਬ ਕੇ ਘਿਓ ਖਾਓ, ਦੱਬ ਦੱਬ ਕੇ ਚਿਕਨ ਖਾਓ, ਅਤੇ ਦੱਬ ਕੇ ਸਲਾਦ ਖਾਓ, ਇੰਨਾ ਸਾਰਾ ਕਰੀਮ ਦੇ ਵਿੱਚ ਡਬੋ ਕੇ, ਠੀਕ ਹੈ। ਸੋ ਫਿਰ ਆਪੇ ਹੀ ਸਾਰਾ ਕੁਛ ਹੋ ਜਾਣਾ, ਤੁਹਾਨੂੰ ਕੁਛ ਕਰਨ ਦੀ ਸੋਚਣ ਦੀ ਜ਼ਰੂਰਤ ਨਹੀਂ ਪੈਣੀ, ਘਰੇ ਬੈਠੇ ਬੈਠੇ ਹੋ ਜਾਣਾ। ਸੋ ਇਹ ਕਹਿੰਦਾ ਹੋਇਆ ਜੀ ਮੈਂ ਦਿਲਮੋਹਨਜੀਤ ਸਿੰਘ, ਆਪ ਸਭ ਤੋਂ ਇੱਕ ਵਾਰੀ ਫਿਰ ਤੋਂ ਇਜਾਜ਼ਤ ਲੈਣਾ ਜੀ, ਇੱਦਾਂ ਹੀ ਮੈਨੂੰ ਸਪੋਰਟ ਕਰਦੇ ਰਹੋ, ਮੈਨੂੰ ਕਮੈਂਟ ਅਤੇ ਲਾਈਕ ਕਰਦੇ ਰਹੋ, ਅਤੇ ਮੈਂ ਮਿਲਦਾ ਰਹਾਂਗਾ ਜੀ ਇੱਦਾਂ ਹੀ ਤੁਹਾਨੂੰ ਨਵੇਂ ਨਵੇਂ ਇਨਫੋਰਮੇਟਿਵ ਵੀਡੀਓਜ਼ ਦੇ ਨਾਲ। ਹਾਲ ਦੀ ਘੜੀ ਵਾਸਤੇ ਮੈਨੂੰ ਇਜਾਜ਼ਤ ਦਿਓ ਜੀ, ਸਤਿ ਸ਼੍ਰੀ ਅਕਾਲ।